हाँ जी दोस्तों की हाल चाल आ। ਆਪਾਂ ਇੱਕ ਵੀਡੀਓ ਲੈ ਕੇ ਆਏ ਆ ਸਪਲਿਟ ਏਸੀ ਦੀ। ਇਹ ਪਾਣੀ ਬਹੁਤ ਡਿੱਗਦਾ ਸੀ ਆ ਮੌਸਮ ਥੋੜਾ ਜਿਹਾ ਮੋਇਸਚਰ ਵਾਲਾ ਹੁੰਦਾ ਤੇ ਇਹਦਾ ਪਾਣੀ ਦਾ ਹੱਲ ਇਹੀ ਹੈ, ਬਸ ਇਹਨੂੰ ਸਰਵਿਸ ਕਰਾ ਲੈਣਾ ਚਾਹੀਦਾ। ਤੇ ਆਪਾਂ ਹੁਣ ਇਹਨੂੰ ਸਰਵਿਸ ਕਰਾਂਗੇ। ਦੇਖੋ ਗੰਦ ਦੇਖੋ ਪਹਿਲਾਂ ਕਿੰਨਾ ਨਿਕਲ ਜਾਂਦਾ। ਤੇ ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਦੇਖੋ ਗੰਦ ਦੇਖੋ ਪਹਿਲਾਂ ਗਾਰਾ ਕਿੰਨਾ ਜੰਮਿਆ ਪਿਆ। ਹੁਣ ਇਹਨੂੰ ਬਸ ਕਲੀਨ ਕਰਾਂਗੇ ਇਹਨੂੰ ਕਾਰ ਵਾਸ਼ਰ ਨਾਲ, ਫੇਰ ਬਣੂ ਗੱਲ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।